सच दसन लई जिगर चाहिदा इनू समझी ना बच्चियां दा खेल। तू है टॉपर मैं तीजी वारी फेल, मेरा टुट्टिया बूट कुड़े तू है सिल्क दा सूट कुड़े, साडा कित्थे होऊगा मेल। तू है टॉपर मैं तीजी वारी फेल, तू है टॉपर मैं तीजी वारी फेल। मैं बहुत सारिया हूँ कंपनियों का नाम नहीं लेना चाहूँगा, ए ग्रेड दी कंपनियां मतलब बड़िया कंपनियां, उन्होंने को भी जा जाके असी दरवाजे ते खड़े हैं तो गल नहीं सुनते सी। पर हुण भी कई वड्डे सिंगर आ वो नहीं करते, क्योंकि जिहड़ा बंदा एक मकाम वाला उन्हें टीम ही नहीं मैनूं लगदा उत्थों तक पहुँचन दिंदी। पहले जी कीती सी अप्रोच, मैं कईआं नूं कीती सीगी, जिवें काफ़ी सिंगर है जिन्हां नूं मैं हुण नहीं मैनूं ठीक नहीं लगेगा नाम लैणा। कुछ हाँ मेरे को पैसे नहीं सी, हाँ उन्हां दिनां दे विच 70-80 हज़ार रुपए की गल हो रही सीगी, तो ट्रैक करना सी बाई मिस्टर बाज ने म्यूजिक करना सीगा, तो लीरिक्स किसे दे सी बाई कोले ट्रैक बनया होया सीगा, तो नहीं कर पाए उस तो बाद, क्योंकि मान लो आप हूँ एक गाने बहुत सारे अद्दा बंदूकों से आते हैं, मैं आप भी किए, मैं यही कह रहा, तो आप नहीं कहे कि बई वो तुम गाने के मगर ही लग जाओ, नहीं रिस्क लेना पैंदा। तो इस करके भाजी हूँ देखो मारन तो मैं मक्खी भी नहीं मारी, पर गाने तो बंदूक चक्या हुई है, सो इस करके वो पर कोशिश यह रहेगी कि गल की सी कि मैनू तो पसंद गज़ल है और रूहानी सोंग ने, पर हुण जे मैं चाहवा कि मैं उही का के आपदा रोटी रोटी पाला तो मैनू लगता वो नहीं गल बननी। पिंकी धालीवाल भाजी ने अमर आडियो तो रिलीज़ किया सीगा, तो बाद च असी वो गाना कुछ पता नहीं कुछ गल हो गई सी यार दोस्तों की, फिर वो गाना उन्होंने डिलीट करता तो वापस ले लिया सीगा। एक कुड़ी जिदा नाम मोहब्बत, गुम है एक शल है, घर फूक के तमाशे पैदे वेखने बीबा सौखी आनी ये कलाकारियां, घर फूक के तमाशे पैदे वेखने बीबा सौखी आनी है कलाकारियां, हो चौंदा रात रात हर कोई स्टार बन जा। देख रहे सारे दर्शकों का मैं अभिषेक स्वागत करदा। वैल साडी कोशिश हुंदी है कि वक्रे वक्रे कलाकारां नाल वक्रे वक्रे आर्टिस्ट नाल तुहानूं मिलाया जावे ताकि उन्हां दी जिंदगी बारे तुहानूं पता चल सके, उन्हां तों तुसीं इंस्पायर हो सको, उन्हां तों तुसीं कुछ सीख सको। तो अज साडे नाल स्टूडियो दे विच बैठे ने रब्बी मान जी, बहुत वधिया सिंगर प्लस राइटर ने, काफ़ी पंजाबी प्लस हिंदी गाने इन्हां दे रिलीज़ हो चुके ने, ते पंजाबी फिल्मां दे विच वी इन्हां दे गाने आउण वाले ने। तो इन्हां दे नाल गलबात करांगे, इन्हां दे सफ़र बारे जाणांगे, ते प्लस स्टूडियो दे विच बैठे ने ते कोई सिंगर आया होवे बिना गाना सुने ते असीं इन्हां नूं जान नहीं देना। तो इन्हां दा स्वागत करदे पहलां ते सर सति श्री अकाल, की हाल चाल? सति श्री अकाल भाजी, बहुत वधिया, तुहाडी सारी टीम दा थैंक यू जिन्हां ने सानूं मौका दित्ता अज। अच्छा तुहाडा नाम है रब्बी मान? हाँ जी हाँ जी। एक होर बड़े वड्डे सिंगर ने रब्बी शेरगिल, तो उन्हां तों इंस्पीरेशन लैके तुसीं अपना नाम रब्बी रख्या गया है, घर दे वल्लों रख्या गया है, क्योंकि ये नाम बहुत रेयर है और बहुत सोहना नाम है, बहुत रूहानी जिहा नाम है, इस नाम बारे पहले मैं दस्सो थोड़ा। हाँ जी भाजी, स्टार्टिंग च जदों मेरा पहला गाना करना सीगा, थिएटर करदे सी तां पहला गाना करना सी, तां मेरे नाल दे रूममेट कहिंदे कि यार तेरा नाम ना चेंज करिए, तो मैनू लगता ये मेरा पंजवां नाम है, इस तो पहला मेरे चार नाम चेंज हो चुके हैं, और कुछ कंपनियां ने तो मेरे गाणियां दे नाम भी नहीं हले चेंज किए, ट्रैक पाए हुए पिछले नाम से, मैं उन्होंने बहुत कॉल मैसेज भी किए कि भाजी मेरा नाम चेंज कर दो, पर उन्होंने नाम नहीं चेंज किया, हो सकता हले पूरी ब्लास्ट नहीं हुई तो ना नहीं किया, जल्दी कर भी देंगे वो भी समा बस थोड़ी जी बहुत जल्दी है। तो नाम इस करके भाजी स्टार्टिंग मेरा नाम रख्या गुरमान, फिर उस तो बाद को गाना नहीं चलिया, फिर किसी होर यार दोस्त टीम मिली कंपनी मिली वो कहते नहीं भाजी ताडा नाम ना गुरमान नहीं, तुसी होर नाम रखो कोई, फिर निकमान रखता। अच्छा। वो कहें यार भाजी, फिर वो चलता रहा, फिर कोई होर सिंगर आ गया इदा ही कहें यार भाजी ताडी फाइंडिंग नहीं हो रही यूट्यूब ते इंस्टा ते, फिर एक मेरा यार दोस्त है वह लास्ट गाना लिखिया, फिर वो बैठे एक दिन असी सारी टीम, वो कहें यार कोई रूहानियत जहाँ नाम रखीए, तो ऐ ही लभन लग गए कहें यार रब्बी रख लें, बहुत वधिया रवाब तो रब्बी, तो फिर रब्बी नाम बहुत सोहना लग्या, मैनू भी बहुत सोहना लगता है एक्चुअली रब्बी का, तुसी मीनिंग गूगल ते सर्च मारोगे तुहानू उहदा अर्थ पता लग जाएगा की है रूहानियत,
एंड इस करके रब्बी नाम रखता तो बहुत वधिया उस रब्बी नाम के गाने तो जो हुण आ रहे गाने इसी नाम तो आ रहे हैं तो वो अच्छे लोग उन्होंने प्यार भी कर रहे गाने। अच्छा आधार कार्ड वाला नाम केड़ा फिर तुहाडा? ओ मनदीप सिंह है। अच्छा वो घर दे ने रखा होगा? हाँ जी वो स्टार्टिंग च मम्मा ने जो रखा वही नाम चल रहा है तो हाले मैं बदलिया भी नहीं आधार कार्ड से। अच्छा। मैं लगता हूँ बहुत जल्दी बदल लाँगे। ठीक है। अच्छा तुसी कह रहे हो कि तुसी थिएटर किया और तुसी सिंगर हो प्लस लिरिसिस्ट हो तो थिएटर जो हों मेरे ख्याल उससे तो ओदे विच तुसी एज अ सिंगर काम करते सी एज एन एक्टर काम करते? नहीं नहीं एज ए भाजी एक्टर स्टार्टिंग बहुत शौक सीगा पिंड तो जो प्लस टू की तो शौक सीगा यार एक्टर बनिए उदो पुरानियां फिल्मां चलदियां हुंदियां सी गुगल भाजी जोगराज भाजी और बॉलीवुड फिल्मा मिथुन चक्रवर्ती अजय देवगन दी दिल वाले इदा ही बहुत सारिया फिल्मा देखिया मतलब जनून जहाँ उन्ना टाइम सीगा यार एक्टर बनना है तो वो फिर साड़ मैं हूँ बेसिकली फाजिलका बॉडर से साडा पिंड है तो नेड़े तो इस करके उत्थे वो सुविधा नहीं सी प्रॉपर फिर चंडीगढ़ आना ही सीगा प्लस टू करके तो चंडीगढ़ आ गए नाल नाल मेरी ग्रेजुएशन चली गई नाल नाल थिएटर करते सी 16 सैक्टर कला भवन तो उत्थे काफ़ी बंदे मिले मनीष कल्याण जी सी उन्होंने ग्रुप च ज्वाइन किया थिएटर भी किया दो तीन चार साल तक थिएटर करते रहे फिर थिएटर करदे बहुत सारे इदा फ्रेंड सर्कल बन गया कि यार आप वीडियो कर लिए कोई आपकी उदों आश नहीं सी मतलब ट्रेंड शॉर्ट मूवियों का उदो सोचते यार आप गाना कर लिए उदों गाने का टाइम सगा तो उदो शेरीमान बाई का बहुत हाइप सी उन्होंने दिनों के आरन मुले जो गाने चले सके तो उदो फिर गाना कर लगे एक गाना किया श्रीमान वर् भाजी के वर्गा ही थोड़ा स्टाइलिश का गाना से वो अज भी हले नाम चेंज नहीं किया पिंकी धालीवाल भाजी ने अमर आडियो तो रिलीज़ किया बाद ची गाना कुछ पता नहीं कुछ गल हो गई सी यार दोस्तों की फिर वो गाना उन्होंने डिलीट करता तो वापस ले लिया। अच्छा हाँ तो वो बस गाना उदो कोई गल इदा की सी टीम के नाल दूजे जो फ्रेंड सर्कल फिर गाना वापस ले लिया तो वो भी काफ़ी पुराना गाना है नहीं वो गाना रिलीज़ होकर डिलीट हो गया? हाँ जी हाँ जी रिलीज़ हो गया सीगा ते वो बस फिर वापस ले लिया एक्चुअली क्या कि कुछ कम्युनिकेशन गैप सीगा व्यू बारे जो गाना दिता सीगा वो मेरे नाल दे फ्रेंड सर्कल ने उदो व्यू बारे गल हुई होनी है बस कुछ उन्होंने दिनों व्यू नहीं आए या आई डोंट नो रब जाने उदो की कहानी सी प्रॉपर फिर उन्होंने यार मेरे यार दोस्तों ने वापस ले लिया गाना। अच्छा वो पहला गाना सी? हाँ जी वो पहला गाना वाल भी कट्टे हुए उदो गैरी संधी बाबू भी बहुत चल रहा सी फेमस सीगा तो स्टाइल उन्होंने रख्या कुछ श्रीमान बाई के वर्गा जोड़ा वर्डिंग है वो उदा की गाने की रखी इस तरह फिर उस तो बाद होर गाने की मतलब हूँ वो गाना लोग सुन नहीं सकते पर तुम्हें तो याद होगा ना गाना है? नहीं नहीं याद है वो एक्चुअली मेरे रूममेट फ्रेंड कार ब्राइड उन्हें लिखा सीगा बाई ने। अच्छा तो असं सारे जन ने फिर इकट्ठा उन्होंने बनाया मैं लगता आईफोन अद्धा शूट किया उदो मैं जेब खर्च लिए पैसे नहीं पर शौक सगा यार वीडियो बनानी है तो अमर ज्योति एक स्टूडियो अज भी पंज फेस च हैगा तो उत्थे असी आडियो किया आडियो भी बहुत सस्ता मैं लगता वो उन्होंने दिनों 12-13 तीन 4,000 का आडियो किया। अच्छा। तो उस तो बाद कहते यार आडियो तो बन गया वधिया हुण वीडियो करिए वीडियो जुगाड़ किवें लाइए फिर वो जुगाड़ लाने लग गए सारे यार दोस्त कोई कहता यार ऐ करते हैं 1,000 रुपया मैं करदा 2,000 ऐ करते हैं इदा करके असं 6-7,000 इकट्ठा हो गया साढ़े रूममेट जिहड़े सीगे तो फिर कहें यार वीडियो बनाइए हूँ वीडियो बनाने लिए कहें कैमरा लीए कैमरा एक मुंडा अज भी रिंपी प्रिंस हरीबाई को काम करता है नाम है मोहन DOP है बहुत अच्छा है तो एक्सपीरियंस है मुंडा तो वो उन्होंने दिनों मिल गया तो वह कहता यार बई कोई गल नहीं मैं तुहाडा गाना कर दूँ तुम मैं खर्चा पानी दे दौ तो उन्होंने असी लैके वीडियो की उदो कैम अद्धे 2 दिन का शूट सी थोड़ा जहा असी आईफोन पर शूट किया कुछ कैमरे पर किया फिर मॉडल ना मिले तो भाजी की सानू मिले ना मॉडल ना मिले वो कहें यार हूँ मॉडल तो पैसे भाल दियाँ तो किमें लभांगे कुड़ी नवी फ्रैशर ज फ्रैशर मिल जाओ फ्रैशर भी नहीं आ रही सी कोई उन्होंने दिन सानू कोई पूरी तरह एंटरटेन नहीं कर रहा सीगा तो अचानक वो फोन मारे अमर ज्योति बाई जो मालक से स्टूडियो का यार वीरे साड़ी मदद कर दे सानू वीडियो कर रहे हैं तो मॉडल का रेंज कर दे कहिंदा बाई जी पैसे मॉडल तो रेंज नहीं होनी पर मैं देखदा कोई मेकअप आर्टिस्ट मैं क्या हाँ मेकअप लिए सानू आर्टिस्ट भी चाहिए कहिंदा मॉडल है नहीं फिर उसी नू बना दो तो मैं क्या ठीक है बाई जी फिर उन्होंने मेकअप आर्टिस्ट की असी उहदी रिक्वेस्ट की कि तुसी एज ए मॉडल ही कर लो सानू मॉडल तो मिल नहीं रही वो भी बेचारी कहती चलो ठीक है मैं देख लैनी हूँ मॉडलिंग उन्होंने भी पहला ही गाना से वह। अच्छा। उन्हें भी यस करता फिर उस मॉडल बनाता उन्होंने दिनों मैं अज भी याद है प्रॉपर ड्रैसिंग वगैरह भी नहीं सानू स्टाइलिश करने आते कुछ भी तो फिर उन्होंने मॉडल ले लिया
ਤੇ ਜਦੋਂ ਗਾਣਾ ਕੀਤਾ ਕਹਿੰਦੇ ਯਾਰ ਹੁਣ ਗੱਡੀ ਦੀ ਲੋੜ ਆ, ਗੱਡੀ ਕਿੱਥੋਂ ਲਈਏ? ਤੇ ਫਿਰ ਉਸੇ ਬਾਈ ਨੂੰ ਫੋਨ ਕੀਤਾ ਮੈਂ ਕਿ ਬਾਈ ਯਾਰ ਤੇਰੀ ਗੱਡੀ ਆ ਮਰਸਡੀ, ਸਾਨੂੰ ਗੱਡੀ ਦੇ। ਕਹਿੰਦਾ ਠੀਕ ਹੈ ਵੀ ਲੈ ਜਾਓ। ਅਤੇ ਫਿਰ ਉਹ ਗੱਡੀ ਮਰਸਡੀ ਲੈ ਕੇ ਉਹ ਗਾਣੇ 'ਚ ਮਰਸਡੀ ਯੂਜ਼ ਕੀਤੀ। ਉਸ ਤੋਂ ਬਾਅਦ ਕੀ ਹੋਇਆ ਕਿ ਉਸੇ ਰਾਤ ਨੂੰ ਕਹਿੰਦੇ ਹੁਣ ਫਲੈਟ ਦਾ ਸੀਨ ਆ, ਫਲੈਟ ਕਿੱਥੇ ਲੱਭੀਏ? ਜਿਹੜੇ PGAC ਰਹਿੰਦੇ ਸੀਗੇ ਉਹ ਤਾਂ ਉਹਨਾਂ ਨੇ ਮਨਾ ਕਰਤਾ ਵੀ ਅਸੀਂ ਸ਼ੂਟ ਨਹੀਂ ਕਰਨ ਦੇਵਾਂਗੇ ਇੱਥੇ, ਸਾਡੇ ਕੋਲ ਰੂਮ ਨਹੀਂ ਸੀ ਨਾ, ਬਜਟ ਨਹੀਂ ਸੀਗਾ ਨਾ ਵੀ ਹੁਣ ਕਿੱਥੇ ਕਰੀਏ। ਫਿਰ ਇੱਕ ਯਾਰ ਦੋਸਤ ਹੈ, ਉਹ ਹੁਣ ਰਿਟਾਇਰ ਹੋ ਗਿਆ ਅਤੇ ਸਰ ਗਵਰਨਮੈਂਟ ਜੋਬ 'ਤੇ ਸੀ, ਉਹਦਾ ਫਲੈਟ ਸੀਗਾ 39 'ਚ। ਅਤੇ ਉਹ ਕਹਿੰਦਾ ਬਾਈ ਯਾਰ ਐਂ ਕਰੋ ਤੁਸੀਂ ਫਿਰ ਮੇਰੇ ਫਲੈਟ ਕਰ ਲਓ। ਅਤੇ ਅਸੀਂ ਉੱਥੇ ਚਲੇ ਗਏ ਅਤੇ ਫਲੈਟ ਉੱਥੇ ਜਾ ਕੇ ਅਸੀਂ ਸ਼ੂਟ ਕੀਤਾ ਪੂਰਾ। ਫਿਰ ਇੱਕ ਉੱਥੇ ਟਸ਼ਨ ਪੰਜਾਬੀ ਦਾ ਚੈਨਲ ਸੀ 38 'ਤੇ, ਹਾਂ ਮਤਲਬ ਹਾਂ। ਫਿਰ ਅਸੀਂ ਚਲੇ ਗਏ 39, ਫਿਰ ਉਹਦੇ ਫਲੈਟ ਸ਼ੂਟ ਕੀਤਾ। ਫਿਰ ਉੱਥੇ 39-38 'ਚ ਹੀ ਮਾਰਕੀਟ 'ਚੋਂ ਟਸ਼ਨ ਪੰਜਾਬੀ ਉਦੋਂ ਬਹੁਤ ਚੱਲਦਾ ਹੁੰਦਾ ਸੀਗਾ, ਅਤੇ ਉਸ ਚੈਨਲ ਉਹਦੇ ਕੋਲ ਵੀ ਗਏ ਸੀਗੇ। ਉੱਥੇ ਰਵੀ ਭਾਅ ਜੀ ਜੋਬ ਕਰਦੇ ਹੁੰਦੇ ਸੀਗੇ, ਹੁਣ ਤਾਂ ਸ਼ਾਇਦ ਉਹ ਸਾਗਾ ਮਿਊਜ਼ਿਕ ਕੋਲ ਚਲੇ ਗਏ। ਅਤੇ ਉਹਨਾਂ ਨੇ ਫਿਰ ਉੱਥੇ ਠੇਕੇ 'ਤੇ ਬਾਹਰ ਸ਼ੂਟ ਕੀਤਾ। ਸਾਡੇ ਕੋਲ ਲੋਕੇਸ਼ਨਾਂ ਲੈਣ ਨੂੰ ਵੀ ਪੈਸੇ ਨਹੀਂ ਸੀਗੇ ਵੀ ਅਸੀਂ ਲੋਕੇਸ਼ਨਾਂ ਅਪਰੂਵਲ ਲੈ ਸਕੀਏ। ਚੋਰੀ ਚੋਰੀ ਖੜ੍ਹੇ, ਉੱਥੇ ਪੁਲਿਸ ਆ ਜਾਏ, ਉੱਥੇ ਖੜ੍ਹ ਜਾਇਆ ਕਰੀਏ, ਜਦੋਂ ਪੁਲਿਸ ਚਲਾਈ ਜਾਇਆ ਕਰੇ ਉਦੋਂ ਸ਼ੂਟ ਕਰਨਾ ਸ਼ੁਰੂ ਕਰ ਦਿਆ ਕਰੀਏ। ਐਂ ਕਰਕੇ ਉਹ ਗਾਣਾ ਭਾਅ ਜੀ ਆਪਾਂ ਸ਼ੂਟ ਕਰ ਲਿਆ। ਅਤੇ ਉਸੇ ਰਾਤ ਹੀ ਇੱਕ ਕਲੋਲ ਹੋ ਗਈ, ਸਾਡੀ ਜਿਹੜੀ ਗੱਡੀ ਮੰਗ ਕੇ ਲੈ ਗਈ ਸੀ ਉਹ ਪੰਚਰ ਹੋ ਗਈ, ਅਤੇ ਅੱਧੇ ਬਾਈ ਚਲੇ ਗਏ। ਮੈਂ ਅਤੇ ਇੱਕ ਮੁੰਡਾ ਹੋਰ ਸੀਗਾ, ਉਹਦਾ ਨਾਮ DK, ਅੱਜ ਕੱਲ੍ਹ ਬਾਈ ਉਹ ਡਾਇਰੈਕਟਰ ਹੈ, ਕਾਫੀ ਉਹਨੇ ਫਿਲਮਾਂ ਵੀ ਡਾਇਰੈਕਟ ਕੀਤੀਆਂ ਅਤੇ ਉਹ ਐਜ਼ ਏ ਡਾਇਰੈਕਟਰ ਵੀ ਕੰਮ ਕਰ ਰਿਹਾ। ਅਤੇ ਉਹ ਮੇਰੇ ਨਾਲ ਸੀਗਾ। ਅਤੇ ਜਦੋਂ ਅਸੀਂ ਉਹ ਗੱਡੀ ਰਾਤ ਨੂੰ ਬਾਰਿਸ਼ ਹੋ ਰਹੀ, 2 ਫੇਸ ਕੋਲ ਟਾਇਰ ਪਟਾਕਾ ਮਾਰ ਗਿਆ, ਜਿਹੜੀ ਮੰਗਵੀਂ ਗੱਡੀ ਲੈ ਗਏ ਸੀਗੇ, ਹੁਣ ਸਾਡੇ ਕੋਲ ਰੋਕਣ ਦੀ ਜਗ੍ਹਾ ਨਹੀਂ ਸੀ। ਰਾਤੋਂ ਰਾਤ ਅਸੀਂ ਧੱਕੇ ਲਾ ਲਾ ਕੇ ਪੈਟਰੋਲ ਪੰਪ 'ਤੇ ਛੱਡ ਕੇ ਆਏ, ਉਹਨਾਂ ਨੂੰ ਪੈਸੇ ਦਿੱਤੇ, ਬਾਈ ਗੱਡੀ ਰੋਕ ਲਓ। ਕਹਿੰਦੇ ਅਸੀਂ ਗੱਡੀ ਨਹੀਂ ਰੋਕਣੀ ਬਾਈ, ਲੈ ਜਾਓ। ਅਸੀਂ ਕਿਹਾ ਭਾਅ ਜੀ ਰੋਕ ਲਓ, ਰਾਤ ਦਾ ਹੀ ਰੋਕ ਲਓ, ਸਵੇਰੇ ਅਸੀਂ ਲੈ ਜਾਵਾਂਗੇ। ਬਾਈ ਉਹਨਾਂ ਨੂੰ ਮਿੰਨਤਾਂ ਮੁੰਨਤਾਂ ਕਰਕੇ ਅਸੀਂ ਪੈਸੇ ਦਿੱਤੇ, ਫਿਰ ਉਹਨਾਂ ਨੇ ਗੱਡੀ ਰੋਕੀ। ਸੁਬਾਹ ਅਸੀਂ ਉੱਥੇ ਗੱਡੀ ਲੈ ਕੇ ਗਏ ਅਤੇ ਪੈਂਚਰ ਪੁੰਚਰ ਲਵਾ ਕੇ ਬਾਈ ਨੂੰ ਵਾਪਸ ਦੇ ਕੇ ਆਏ। ਇੱਦਾਂ ਬਹੁਤ ਸਾਰੇ ਜ਼ਿੰਦਗੀ 'ਚ ਉਤਰਾ ਚੜਾ ਆਉਂਦੇ ਰਹੇ, ਪਰ ਇੰਟਰਸਟਿੰਗ ਸੀਗੇ ਉਹ ਵੀ ਦਿਨ। ਅਤੇ ਵੇਖੋ ਉਹ ਪਹਿਲਾ ਗਾਣਾ ਸੀ ਇਹਨਾਂ ਦਾ ਜੋ ਇਹ ਦੱਸਦੇ ਪਏ ਨੇ ਕਿ ਇੰਨੀ ਮਿਹਨਤ ਲੱਗੀ, ਇੰਨਾ ਕੁਛ ਹੋਇਆ, ਮਤਲਬ ਕੋਈ ਬਜਟ ਨਹੀਂ ਸੀ, ਜ਼ੀਰੋ ਬਜਟ ਸੀ, ਔਰ ਮੇਕਅਪ ਵਾਲੀ ਜੋ ਕੁੜੀ ਸੀ ਉਹਨੂੰ ਇਹਨਾਂ ਨੇ ਮਾਡਲ ਬਣਾ ਕੇ ਗਾਣਾ ਸ਼ੂਟ ਕੀਤਾ, ਔਰ ਉਹ ਗਾਣਾ ਯੂਟਿਊਬ ਤੋਂ ਬਾਅਦ 'ਚੋਂ ਇਹਨਾਂ ਦੇ ਨਾਮ ਤੋਂ ਹੀ ਨਹੀਂ ਰੱਖਿਆ ਗਿਆ, ਹੈ ਨਾ, ਉਹ ਰਿਮੂਵ ਹੋ ਗਿਆ। ਪਰ ਮੈਂ ਚਾਹਾਂਗਾ ਜੋ ਉਸ ਗਾਣੇ ਨੂੰ ਤੁਸੀਂ ਅੱਜ ਵੀ ਯਾਦ ਕਰਦੇ ਹੋ, ਜੇ ਯਾਦ ਹੈ ਉਹਦੀਆਂ 2 ਲਾਈਨਾਂ ਤਾਂ ਜ਼ਰੂਰ ਉਹ ਸਾਂਝੀਆਂ ਕਰੋ ਸਾਰੇ ਨਾਲ, ਤਾਂ ਕਿ ਲੋਕ ਇੱਕ ਵਾਰ ਤੁਹਾਨੂੰ ਦੇਖ ਲੈਣ। ਹਾਂ ਉੱਦਾਂ ਉਹ ਜਦੋਂ ਕਾਲਜ ਬੋਆਏ ਸੀ, PG ਰਹਿੰਦੇ ਸੀ, ਤਾਂ ਉਪਕਾਰ ਬਾਈ ਨੇ ਲਿਖੀਆਂ ਵੀ ਆਪਾਂ ਕਰਦੇ ਹਾਂ ਗਾਣਾ ਕਿਹੜਾ ਜਾਂ, ਫਿਰ ਉਹਨਾਂ ਨੇ ਦੱਸਿਆ, ਉਹਦੀ 2 ਕੁ ਲਾਈਨਾਂ ਸੁਣਾਉਂਦਾ। ਹੁਣ ਮੈਂ ਓਲਾ ਨਹੀਂ ਰੱਖਣਾ, ਮੈਥੋਂ ਬਹੁਤਾ ਚਿਰ ਨਹੀਂ ਰੱਖ ਹੁੰਦਾ। ਹੁਣ ਮੈਂ ਓਲਾ ਨਹੀਂ ਰੱਖਣਾ, ਮੈਥੋਂ ਬਹੁਤਾ ਚਿਰ ਨਹੀਂ ਰੱਖ ਹੁੰਦਾ। ਮੰਨਿਆ ਮੈਂ ਕਿ ਮੰਗਵੀਂ ਗੱਡੀ ਵਾਲਾ ਨਜ਼ਾਰਾ ਵੱਖ ਹੁੰਦਾ। ਸੱਚ ਦੱਸਣ ਲਈ ਜਿਗਰ ਚਾਹੀਦਾ, ਇਹਨੂੰ ਸਮਝ ਹੀ ਨਾ ਬੱਚਿਆਂ ਦਾ ਖੇਲ। ਤੂੰ ਐ ਟੋਪਰ, ਮੈਂ 3ਜੀ ਵਾਰੀ ਫੇਲ। ਮੇਰਾ ਟੁੱਟਿਆ ਬੂਟ ਕੁੜੇ, ਤੂੰ ਐ ਸਿਲਕ ਦਾ ਸੂਟ ਕੁੜੇ, ਸਾਡਾ ਕਿੱਥੇ ਹੋਊਗਾ ਮੇਲ। ਤੂੰ ਐ ਟੋਪਰ, ਮੈਂ 3ਜੀ ਵਾਰੀ ਫੇਲ। ਤੂੰ ਐ ਟੋਪਰ, ਮੈਂ 3ਜੀ ਵਾਰੀ ਫੇਲ। ਕਿਆ ਬਾਤ ਹੈ, ਬੜਾ ਸੋਹਣਾ ਗਾਣਾ ਹੈ। ਔਰ ਦੇਖੋ ਕਦੀ ਵੀ ਕਿਸੇ ਕਲਾਕਾਰ ਨਾਲ ਕੁਛ ਹੀ ਹੋ ਸਕਦਾ ਹੈ, ਉਹਦੇ ਕ੍ਰੈਡਿਟ ਇਹਨਾਂ ਕੋਲ ਨਹੀਂ ਹੈਗੇ, ਪਰ ਖੈਰ ਲਾਈਫ ਮੂਵ ਆਨ ਹੁੰਦੀ ਰਹਿੰਦੀ ਹੈ। ਅੱਜ ਤੁਸੀਂ ਖੁਦ ਗਾਣੇ ਗਾ ਰਹੇ ਹੋ, ਔਰ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਅਸਲੀ ਨਾਮ ਦੇ ਨਾਮ ਤੋਂ ਹੁਣ ਯੂਟਿਊਬ 'ਤੇ ਗਾਣੇ ਹੈਗੇ ਨੇ, ਤਾਂ ਜਿਹੜੇ ਗਾਣੇ ਹੁਣ ਯੂਟਿਊਬ 'ਤੇ ਹੈਗੇ ਨੇ ਜਾਂ ਜਿਹੜੇ ਗਾਣੇ ਆਉਣ ਵਾਲੇ ਨੇ, ਆਪਣੇ ਉਹਨਾਂ ਗਾਣਿਆਂ ਦੇ ਵਿੱਚੋਂ ਕੋਈ ਫੇਵਰੇਟ ਗਾਣਾ ਤੁਸੀਂ ਜ਼ਰੂਰ ਸੁਣਾਓ, ਕਿਉਂਕਿ ਤੁਸੀਂ ਗਿਟਾਰ ਵੀ ਲੈ ਕੇ ਸਪੈਸ਼ਲ, ਔਰ ਗਿਟਾਰ 'ਤੇ ਮੈਂ ਤੁਹਾਡੇ ਤੋਂ ਜ਼ਰੂਰ ਗਾਣਾ ਸੁਣਨਾ ਚਾਹਾਂਗਾ। ਨਹੀਂ ਬਿਲਕੁਲ, ਗਿਟਾਰ 'ਤੇ ਵੀ ਭਾਅ ਜੀ ਸੁਣਾ ਦਿੰਦੇ ਹਾਂ, ਤੁਹਾਨੂੰ ਕੋਈ ਚੱਕਰ ਨਹੀਂ। ਗਾਣੇ ਤਾਂ ਬਹੁਤ ਸਾਰੇ, ਕੁਛ ਵੀਡੀਓ ਬਣੀਆਂ ਵੀ ਪਈਆਂ ਨੇ, ਉਹ ਵੀ ਰਿਲੀਜ਼ ਹੋਣੀਆਂ ਨੇ, ਅਤੇ ਕੁਛ ਸ਼ੂਟ ਵੀ ਹੋ ਰਹੀਆਂ ਨੇ, ਔਰ ਵਾਹਿਗੁਰੂ ਨੇ ਬਹੁਤ ਵਧੀਆ ਹੁਣ ਕੰਮ ਮਿਲ ਰਿਹਾ ਮਾਰਕੀਟ 'ਚ ਕੰਪਨੀਆਂ। ਮੈਨੂੰ ਐਂ ਲੱਗਦਾ ਕਿ ਮੈਂ ਬਹੁਤ ਸਾਰੀਆਂ ਹੁਣ ਕੰਪਨੀਆਂ ਦਾ ਨਾਮ ਨਹੀਂ ਲੈਣਾ ਚਾਹੂੰਗਾ, ਏ ਗ੍ਰੇਡ ਦੀਆਂ ਕੰਪਨੀਆਂ, ਮਤਲਬ ਵੱਡੀਆਂ ਕੰਪਨੀਆਂ, ਉਹਨਾਂ ਕੋਲ ਵੀ ਜਾ ਕੇ ਅਸੀਂ ਦਰਵਾਜ਼ਿਆਂ 'ਤੇ ਖੜ੍ਹੇ ਹਾਂ ਅਤੇ ਗੱਲ ਨਹੀਂ ਸੁਣਦੇ ਸੀਗੇ, ਅਤੇ ਹੁਣ ਸਮਾਂ ਕਿ ਹੁਣ ਘੱਟੋ ਘੱਟ ਬੈਠਣ ਦਿੰਦੇ, ਆ ਜਾਓ ਬੈਠੋ ਅਤੇ ਗੱਲ ਕਰੋ। ਇੱਕ ਸਮਾਂ ਉਹ ਵੀ ਸੀਗਾ ਜਦੋਂ ਕਹਿੰਦੇ ਸੀ ਨਹੀਂ ਟਾਈਮ ਹੀ ਹੈ ਨਹੀਂ, ਮਿਲਦੇ ਹੀ ਨਹੀਂ ਸੀਗੇ, ਅੱਜ ਉਹ ਘੱਟੋ ਘੱਟ ਮਿਲ ਵੀ ਲੈਂਦੇ ਆ ਅਤੇ ਬੈਠ ਵੀ ਜਾਂਦੇ ਆ, ਅਤੇ ਵਧੀਆ ਹੁਣ ਗਾਣੇ ਆ ਰਹੇ ਆ ਬਾਈ, ਮਿਲ ਕਿਰਪਾ ਮਾਲਕ ਦੀ। ਉਹ ਇੱਕ ਕਹਿੰਦੇ ਆ ਕਿ ਮਿਹਨਤ ਜਿਹੜੀ ਉਹ ਕਰਨੀ ਚਾਹੀਦੀ, ਮੈਨੂੰ ਅੱਜ ਵੀ ਯਾਦ ਹੈ ਮੈਂ ਉਦੋਂ ਜਦੋਂ ਫਾਈਨਲ ਈਅਰ ਦੇ ਐਗਜ਼ਾਮ ਦਿੰਦਾ ਸੀਗਾ ਯੂਨੀਵਰਸਿਟੀ, ਅਤੇ ਉਸ ਤੋਂ ਬਾਅਦ ਮੈਂ ਇੱਥੇ ਜੋਬ ਵੀ ਕਰਦਾ ਸੀ ਸੈਕਟਰ 17 ਦੇ ਵਿੱਚ, ਇੱਕ ਹੈਪੀ ਭਾਅ ਜੀ ਉਹਨਾਂ ਦੀ ਗਿਫਟ ਐਂਡ ਗਰੀਟ ਮੋਬਾਈਲ ਦੀ ਸ਼ੋਪ ਹੈ, ਅਤੇ ਮੈਂ ਉਹਨਾਂ ਦਿਨਾਂ 'ਚ ਬਲੈਕਬੇਰੀ ਬਹੁਤ ਫੇਮਸ ਕੰਪਨੀ ਸੀਗੀ, ਰੋਕਰ ਰੋਕੋਰੀ ਬੋਲਡ ਇੱਦਾਂ ਦੇ ਮੋਬਾਈਲ ਆਉਂਦੇ ਸੀਗੇ, ਅਤੇ ਅਭਿਸ਼ੇਕ ਬੱਚਨ ਉਹਨਾਂ ਦੀ ਐਡ ਦਿੰਦਾ ਹੁੰਦਾ ਸੀਗਾ,
ਅਤੇ ਉਦੋਂ ਮੈਂ ਪਾਰਟ ਟਾਈਮ ਜੋਬ ਲੱਗ ਗਿਆ ਅਤੇ ਇੱਕ ਮੇਰਾ ਫਰੈਂਡ ਹੈ ਬੇਸਿਕਲੀ ਉਹ ਵੀ ਮੋਬਾਈਲ ਲਾਈਨ 'ਚ ਹੀ ਹੈ ਅਤੇ ਉਹਨੇ ਹੀ ਮੇਰੀ ਰੈਫਰੈਂਸ ਦੇ ਕੇ ਮੈਨੂੰ ਕਹਿ ਕਵਾ ਕੇ ਕਹਿੰਦਾ ਜੋਬ ਲੱਗ ਜਾ ਦੋ ਪੈਸੇ ਮਿਲ ਜਾ ਕਰਨਗੇ ਅਤੇ ਮੈਂ ਕਿਹਾ ਹਾਂ ਠੀਕ ਹੈ ਯਾਰ ਇਹਦੇ ਖਰਚਾ ਖੁਰਚਾ ਕੱਢ ਲਿਆ ਕਰਾਂਗੇ ਰੂਮ ਦੇ ਨਾਲੇ ਗਾਣੇ ਕਰ ਲਾਂਗੇ ਤਾਂ ਮੈਂ ਉਹਨਾਂ ਦੇ ਨਾਲ ਜੋਬ ਕਰਨ ਲੱਗ ਗਿਆ ਅਤੇ ਮੈਨੂੰ ਅੱਜ ਵੀ ਯਾਦ ਹੈ ਸੈਕਟਰ 17 ਵਿੱਚ ਰਾਤ ਨੂੰ 9 ਵਜੇ ਦੁਕਾਨ ਬੰਦ ਹੁੰਦੀ ਸੀਗੀ ਮੋਬਾਈਲ ਦੀ ਅਤੇ ਉੱਥੋਂ ਅਸੀਂ 11 ਫੇਸ ਰਹਿੰਦੇ ਸੀਗੇ ਅਤੇ ਕਈ ਵਾਰੀ ਵਹੀਕਲ ਮਿਲਣਾ ਕਈ ਵਾਰੀ ਨਹੀਂ ਮਿਲਣਾ ਅਤੇ ਮੈਂ ਪੈਦਲ ਵੀ ਗਿਆ ਉਹਨਾਂ ਦਿਨਾਂ ਦੇ ਵਿੱਚ ਅਤੇ ਮੈਨੂੰ ਅੱਜ ਵੀ ਯਾਦ ਹੈ ਕਿ ਇੱਕ ਵਾਰੀ ਮੈਨੂੰ ਕਿਸੇ ਕੰਪਨੀ ਵਾਲੇ ਨੇ ਬੁਲਾ ਲਿਆ ਬਈ ਤੁਸੀਂ ਆਪਦੇ ਗਾਣੇ ਲਏ ਆ ਅਤੇ ਜਿਹੜੇ ਇੱਧਰ ਗਾਏ ਹੋਏ ਆ ਤਾਂ ਅਸੀਂ ਦੇਖ ਲੈਂਦੇ ਹਾਂ ਅਤੇ ਮੈਂ ਪਹਿਲਾਂ ਤਾਂ ਫੋਨ ਕੀਤਾ ਬਾਈ ਨੂੰ ਉਹ ਕਹਿੰਦੇ ਠੀਕ ਆ ਪਹੁੰਚ ਜਾ ਮੈਂ ਮੋਹਾਲੀ ਉੱਥੇ ਪਹੁੰਚ ਗਿਆ 2 ਫੇਸ ਮੈਂ ਖਟੋ ਖਟ ਖੜ੍ਹਾ ਰਿਹਾ ਬਹੁਤ ਟਾਈਮ ਖੜ੍ਹਾ ਰਿਹਾ ਉਹ ਆਏ ਹੀ ਨਾ ਆਏ ਨਹੀਂ ਹੋ ਸਕਦਾ ਕਿਤੇ ਖੜ੍ਹ ਗਏ ਹੋਣੇ ਕੰਮ ਪੈ ਗਿਆ ਹੋਵੇ ਪਰ ਉਹ ਗੋਲੀ ਜੀ ਪਾਈ ਗਿਆ ਮੈਨੂੰ ਵੀ ਬਾਅਦ 'ਚ ਮੈਂ ਖੈਰ ਮੇਰੇ 2-3 ਘੰਟੇ ਵੇਸਟ ਹੋ ਗਏ ਫਿਰ ਮੈਂ ਅੱਕ ਕੇ ਚਲਿਆ ਹੀ ਗਿਆ ਬਾਅਦ 'ਚ ਉਹਨਾਂ ਨੇ ਵੀ ਨਹੀਂ ਫੋਨ ਕੀਤਾ ਲੱਗਿਆ ਹੋਣਾ ਕਿ ਬਾਈ ਚਲੋ ਕਿਵੇਂ ਹਰ ਬੰਦੇ ਦੀ ਆਪਦਾ ਟਾਈਮ ਹੁੰਦਾ ਅਤੇ ਇਸ ਤਰ੍ਹਾਂ ਕਾਫੀ ਦਿਨ ਇੱਦਾਂ ਦੇ ਰਹੇ ਅਤੇ ਚਲੋ ਮੈਂ ਕਲਾਕਾਰੀ ਜਿਹੜੀ ਆ ਉਹ ਮੈਨੂੰ ਲੱਗਦਾ ਨਹੀਂ ਹੈ ਬਈ ਸੌਖੀ ਵੀ ਕਹਿ ਸਕਦੇ ਹਾਂ ਅਤੇ ਨਹੀਂ ਵੀ ਅਤੇ ਮੈਂ ਕਲਾਕਾਰਾਂ ਦੇ 2-4 ਕੀ ਸਿੰਗਰਾਂ ਨਾਲ ਕਿੱਦਾਂ ਦੀ ਕਲਾਕਾਰੀ ਹੁੰਦੀ ਮੈਂ 2-4 ਲਾਈਨਾਂ ਲਿਖੀਆਂ ਮੇਰੇ ਯਾਰ ਦੋਸਤ ਨੇ ਕੰਪੋਜ਼ ਕੀਤੀਆਂ ਮੈਂ ਤੁਹਾਨੂੰ ਸੁਣਾਉਂਦਾ ਜੇ ਪਸੰਦ ਆਉਣਗੀਆਂ ਬਿਲਕੁਲ ਜੇ ਗਿਟਾਰ 'ਤੇ ਸੁਣਾ ਸਕਦੇ ਤਾਂ ਜ਼ਿਆਦਾ ਵਧੀਆ ਹਾਂ ਕੋਸ਼ਿਸ਼ ਕਰਦੇ ਹਾਂ ਕਈ ਵਾਰ ਕੋਈ ਗਾਣੇ ਇੱਦਾਂ ਦੇ ਹੁੰਦੇ ਭਾਅ ਜੀ ਗਿਟਾਰ 'ਤੇ ਨਹੀਂ ਹੁੰਦੇ ਪਰ ਕਰਨ ਵਾਲੇ ਪਰ ਮੈਂ ਕਰਦਾ ਕੋਸ਼ਿਸ਼ ਕਰਦਾ ਪਹਿਲਾਂ ਅਮਲੇ ਦੀ ਤੂੰ ਵਿਦਾ ਦੀਵਾਨਾ ਜੱਗ ਸੀ ਹੁਣ ਹਿਪ ਹੋਪ ਕਰਦੀ ਪਸੰਦ ਦੁਨੀਆ ਹੋ ਪਹਿਲਾਂ ਅਮਲੇ ਦੀ ਤੂੰ ਵਿਦਾ ਦੀਵਾਨਾ ਜੱਗ ਸੀ ਹੁਣ ਹਿਪ ਹੋਪ ਕਰਦੀ ਪਸੰਦ ਦੁਨੀਆ ਕਦੇ ਆਖਦੀ ਸੀ ਚਮਕੀਲਾ ਮਾੜਾ ਮਿੱਤਰੋ ਮੰਗੇ ਹੁਣ ਵੀ ਤਾਂ ਵੱਖੋ ਵੱਖ ਰੰਗ ਦੁਨੀਆ ਪੈਸੇ ਵਾਲੇ ਦੇ ਵੱਜਣ ਗੀਤ ਟੀਵੀ 'ਤੇ ਹੋ ਪੈਸੇ ਵਾਲੇ ਦੇ ਵੱਜਣ ਗੀਤ ਟੀਵੀ 'ਤੇ ਮਾੜੇ ਬੰਦੇ ਦੀ ਕਿਸਮਤਾਂ ਹਰੀਆਂ ਘਰ ਫੂਕ ਕੇ ਤਮਾਸ਼ੇ ਪੈਂਦੇ ਵੇਖਣੇ ਬੀਬਾ ਸੌਖੀਆਂ ਨਹੀਂ ਇਹ ਕਲਾਕਾਰੀਆਂ ਘਰ ਫੂਕ ਕੇ ਤਮਾਸ਼ੇ ਪੈਂਦੇ ਵੇਖਣੇ ਬੀਬਾ ਸੌਖੀਆਂ ਨਹੀਂ ਇਹ ਕਲਾਕਾਰੀਆਂ ਹੋ ਚਾਹੁੰਦਾ ਰਾਤੋ ਰਾਤ ਹਰ ਕੋਈ ਸਟਾਰ ਬਣ ਜਾ ਚਾਹੇ ਉਸ ਤਾਦਾ ਕੋਲ ਕੌਣ ਸਿੱਖਣਾ ਤੇਰੇ ਧੋਖਿਆਂ ਨੇ ਸ਼ਾਇਰ ਬਣਾ ਤਾ ਅੜੀਏ ਹੋ ਮੈਂ ਕਹਿ ਰੱਬੀ ਦੇ ਸਿਵਸ ਮੈਂ ਕਹਿ ਕਿੱਥੇ ਲਿਖਣਾ ਸਿਆਣੇ ਕਹਿੰਦੇ ਨਾ ਫਿਰੋਜ਼ਪੁਰੀ ਮੁੜਦੇ ਸਿਆਣੇ ਕਹਿੰਦੇ ਆ ਫਿਰੋਜ਼ਪੁਰੀ ਮੁੜਦੇ ਬੋਟ ਆਲਣੇ ਚ ਮਾਰ ਗਏ ਉਡਾਰੀਆਂ ਘਰ ਫੂਕ ਕੇ ਤਮਾਸ਼ੇ ਪੈਂਦੇ ਵੇਖਣੇ ਬੀਬਾ ਸੌਖੀਆਂ ਨੀ ਇਹ ਕਲਾਕਾਰੀਆਂ ਬਹੁਤ ਬਹੁਤ ਵਧੀਆ ਲਿਖਿਆ ਔਰ ਤੁਸੀਂ ਗਾਇਆ ਵੀ ਬੜਾ ਸੋਹਣਾ ਅੱਛਾ ਤੁਸੀਂ ਜ਼ਿਕਰ ਕਰ ਰਹੇ ਸੀ ਕਾਫੀ ਮਤਲਬ ਕੰਪਨੀਆਂ ਕੋਲ ਤੁਸੀਂ ਗਏ ਤੁਹਾਨੂੰ ਮੌਕਾ ਨਹੀਂ ਸੀ ਦਿੰਦੇ ਪਰ ਅੱਜ ਖੈਰ ਤੁਸੀਂ ਉਹਨਾਂ ਨਾਲ ਮਿਲਦੇ ਵਰਤਦੇ ਹੋ ਸਿੰਗਰਸ ਨੂੰ ਅਪਰੋਚ ਨਹੀਂ ਕੀਤੀ ਕਿਸੇ ਨਾਮੀ ਸਿੰਗਰ ਨੂੰ ਜਾਂ ਕਿਸੇ ਫਰੈਸ਼ਰ ਨੂੰ ਜਾਂ ਕਿਸੇ ਨੂੰ ਵੀ ਕਿ ਆਪਾਂ ਇਕੱਠੇ ਹੋ ਕੇ ਕਲੈਬ ਕਰਕੇ ਗਾਣਾ ਕੱਢੀਏ ਔਰ ਅਸੀਂ ਵੀ ਚੱਲ ਜਾਂਗੇ ਤੁਸੀਂ ਵੀ ਆ ਕਿਸੇ ਵੱਡੇ ਸਿੰਗਰ ਨੂੰ ਹੁੰਦੇ ਨਾ ਕਿ ਅਪਰੋਚ ਕਰ ਲੈਂਦੇ ਹਾਂਜੀ ਨਹੀਂ ਭਾਅ ਜੀ ਉਹ ਬੇਸਿਕਲੀ ਇਹ ਤਾਂ ਚਲੋ ਹੁਣ 2-3 ਸਾਲ ਤੋਂ ਹੀ ਆ ਕੋਲਬਰੇਸ਼ਨ ਵਾਲਾ ਜਿਹੜਾ ਆਇਆ ਟ੍ਰੈਂਡ ਪਹਿਲਾਂ ਨਹੀਂ ਸੀਗਾ ਅਤੇ ਫਿਰ ਹੁਣ ਵੀ ਕਈ ਵੱਡੇ ਸਿੰਗਰ ਆ ਉਹ ਨਹੀਂ ਕਰਦੇ ਕਿਉਂਕਿ ਜਿਹੜਾ ਬੰਦਾ ਇੱਕ ਮੁਕਾਮ ਵਾਲਾ ਉਹਨੇ ਟੀਮ ਹੀ ਨਹੀਂ ਮੈਨੂੰ ਲੱਗਦਾ ਉੱਥੋਂ ਤੱਕ ਪਹੁੰਚਣ ਦਿੰਦੀ ਪਹਿਲਾਂ ਜੇ ਕੀਤੀ ਸੀ ਅਪਰੋਚ ਮੈਂ ਕਈਆਂ ਨੂੰ ਕੀਤੀ ਸੀਗੀ ਜਿਵੇਂ ਕਾਫੀ ਸਿੰਗਰ ਹੈ ਜਿਨ੍ਹਾਂ ਨੂੰ ਮੈਂ ਹੁਣ ਨਹੀਂ ਮੈਨੂੰ ਠੀਕ ਨਹੀਂ ਲੱਗੂਗਾ ਨਾਮ ਲੈਣਾ ਅਤੇ ਮੈਂ ਕੀਤੀ ਉਹਨਾਂ ਦੇ ਮੈਨੇਜਰ ਮੂਜਰ ਮਿਲਦੇ ਸੀਗੇ ਉਹ ਆਪਦੀਆਂ ਗੋਲੀਆਂ ਪਾ ਕੇ ਟਾਲ ਦਿੰਦੇ ਸੀ ਨਹੀਂ ਭਾਅ ਜੀ ਬਿਜ਼ੀ ਆ ਨਹੀਂ ਇੱਦਾਂ ਨਹੀਂ ਕਰਨੇ ਕਈ ਤਾਂ ਇੱਦਾਂ ਦੇ ਵੀ ਸੀ ਕਹਿੰਦੇ ਭਾਅ ਜੀ ਪੈਸਾ ਕਿੰਨਾ ਦਿਓਗੇ ਤਾਂ ਬਹੁਤ ਸਾਰੀਆਂ ਇੱਦਾਂ ਵੀ ਚੀਜ਼ ਹੋਈ ਹੈ ਅਤੇ ਕੋਈ ਨਾ ਮਾਲਕ ਦੀ ਕਿਰਪਾ ਅੱਗੇ ਅਸੀਂ ਕਰਾਂਗੇ ਸਿੰਗਰ ਅੱਜ ਹੈਗੇ ਨੇ ਇੰਡਸਟਰੀ 'ਚ ਹਾਂਜੀ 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 ਹੈਗੇ ਆ ਬਿਲਕੁਲ ਹੈਗੇ ਨੇ ਔਰ ਕੰਮ ਕਰ ਰਹੇ ਆ ਉਹ ਉਹਨਾਂ ਦੇ ਗਾਣੇ ਵੀ ਆ ਰਹੇ ਨੇ ਅੱਛਾ ਹੁਣ ਡਾਇਰੈਕਟ ਅਪਰੋਚ ਕਰਦੇ ਤੁਸੀਂ ਉਹਨਾਂ ਨੇ ਹੁਣ ਤੁਹਾਨੂੰ ਲੱਗਦਾ ਕਿ ਨਹੀਂ ਨਹੀਂ ਹੁਣ ਭਾਅ ਜੀ ਮੈਂ ਫਿਲਹਾਲ ਨਹੀਂ ਡਾਇਰੈਕਟ ਕਰ ਰਿਹਾ ਕੁਛ ਗਾਣੇ ਮੈਂ ਇੰਡੀਵਿਜੁਅਲ ਵੀ ਕਰ ਰਿਹਾ ਅਤੇ ਹੁਣ ਮੈਨੂੰ ਲੱਗਦਾ ਨਹੀਂ ਕਿ ਮੈਂ ਕਰਾਂ ਬਟ ਜੇ ਰੱਬ ਨੇ ਵਧੀਆ ਰੱਖਿਆ ਵੀ ਰਿਲੇਸ਼ਨਸ਼ਿਪ ਸਾਰਿਆਂ ਨਾਲ ਹੈ ਨਾ ਜੇ ਕਿਸੇ ਨੇ ਯੈਸ ਕੀਤੀ ਅਪਰੋਚ ਤਾਂ ਮੈਂ ਕਰੂੰਗਾ ਜੇ ਯੈਸ ਕੀਤੀ ਤਾਂ ਉਹਨਾਂ ਨਾਲ ਡੈਫੀਨੇਟਲੀ ਮੈਂ ਗਾਣੇ ਕਰੂੰਗਾ ਬਹੁਤ ਵਧੀਆ ਸਿੰਗਰ ਨੇ ਜਿਹਨਾਂ ਨਾਲ ਮੈਂ ਕਰਨਾ ਚਾਹੂੰਗਾ ਬਹੁਤ ਸਾਰੇ ਇੱਦਾਂ ਦੇ ਸਿੰਗਰ ਨੇ ਜਿਹਨਾਂ ਨਾਲ ਕੋਲਬਰੇਸ਼ਨ ਕਰਨਾ ਚਾਹੂੰਗਾ ਮੈਂ ਅੱਛਾ ਕਿਸੇ ਸਿੰਗਰ ਨਾਲ ਫੋਰ ਐਗਜ਼ਾਮਪਲ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਟੀਮ ਹੀ ਨਹੀਂ ਉਹਨਾਂ ਤੱਕ ਪਹੁੰਚਣ ਦਿੰਦੀ ਹੁੰਦੀ ਅਤੇ ਪਰ ਕਿਸੇ ਨਾਲ ਜੇ ਗੱਲ ਬਣ ਗਈ ਹੋਵੇ ਪਰ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਤਲਬ ਪ੍ਰੋਸੈਸ ਦੇ ਵਿੱਚ ਤੁਹਾਨੂੰ ਛੱਡਤਾ ਹੋਵੇ ਇੱਦਾਂ ਦਾ ਕੁਛ ਹੋਇਆ ਤੁਹਾਡੇ ਨਾਲ ਨਹੀਂ ਪ੍ਰੋਸੈਸ ਦੇ ਵਿੱਚ ਤਾਂ ਨਹੀਂ ਕਹਿ ਸਕਦੇ ਭਾਅ ਜੀ ਮੈਨੂੰ ਲਾਸਟ ਟਾਈਮ ਮੈਨੂੰ
याद है मैं वैसे एक म्यूजिक डायरेक्टर है भाई मिस्टाबाज बहुत वधिया म्यूजिक बनाते हैं सलूट है वाहगुरु नूं बहुत वधिया उन्होंने भाई भाई जी वाहगुरु की कृपा जिहड़ा अच्छा नाम चल रहा मैं स्टार्टिंग 14-15 च शायद उन्होंने असी मैं मिलिया भी सीगा साडी चैट भी सी मैनूं मिलन भी आए सी असी गाना भी करना सीगा ते उस तो बाद कुछ गैप पै गया कुछ हाँ मेरे को पैसे नहीं सी हाँ उन्होंने दिनों दे विच 70-80 हज़ार रुपए की गल हो रही सीगी ते ट्रैक करना सी भाई मिस्टाबाज ने म्यूजिक करना सीगा ते लिरिक्स किसे दे सी भाई कोले ट्रैक बनया होया सीगा ते वो नहीं कर पाए उस तो बाद क्योंकि मैं फीस देनी सी बीएड दी अपनी मैं ब्लाइंड वीआई दी ब्लाइंड बच्चों नूं पढ़ाउंदी इक बीएड कीती है ते वो मैं बीएड करनी सी ते मेरे को फीस नहीं सी उन्हां दिनां च फिर मैं फीस भरती आपदी ते मैं गाना नहीं कर पाया ते उस तो बाद काफ़ी गैप पै गया फिर वो बई का वो तीन पैग श्रीमान ना बई नाल गाना चल गया बहुत वधिया उस तो बाद फिर आ थोड़े दिन ही पहला मैं एक भाजी दे नाल उन्हां दे स्टूडियो गया सी एस बी पी ते वो कोई बई सीगा मैनेजर उन शायद उन्होंने प्रोपर सानू उस तरह बई नाल मिलन नहीं दिता ते उन बस गल करके वापस आ गए वो इस करके नहीं क्योंकि शायद उन्हां कोल समां ना होवे जां एवें भी हो सकता है मतलब पर कोई गल नहीं मिलांगे जल्दी गाना करांगे उन्हां नाल भी अच्छा थोड़ा तुसी दसो तुसी दस रहे से कि फाजिलका तुसी है ना बॉर्डर एरिया तो हाँ जी हाँ तो फैमिली दे विचों तुहानू सपोर्ट मिलिया या किसी फैमिली बैकग्राउंड तुहाडा इदां दा है इस कलाकारी वाली लाइन च या तुहानू आपे ही लगा कि मैनू आर्टिस्ट बनना चाहिए नहीं भाजी एक्चुअली क्या है कि फैमिली बैकग्राउंड तो इदां दा बिल्कुल भी नहीं है मॉम हाउसवाइफ है फादर साहब थोड़ा बहुत खेतीबाड़ी करके काम करते सीगे कईयां दा ठेके ते लै ली जां कईयां नाल काम लग गए तो इदा इन्ना ज़्यादा वधिया फाइनैंशली स्ट्रोंग नहीं सीगी साडी फैमिली बिल्कुल भी एंड बाकी आप थोड़ी बहुत जिहड़ी माड़ी मोटी सपोर्ट सी फिर जॉब करके वह मैं आपदे गुजारे भी कर ले ते चलदा रहा ते उस तो बाद साडा जिहड़ा पिंड आ वह फाजिलका डिस्ट्रिक्ट है ते थोड़ा साडा एरिया पिछोकड़ जिहा ते बट ये कि उन्हां दिनां च मैनूं शौक सीगा छोटे हुंदे ही तो स्कूल च भी एक दो परफॉर्मेंस छोटे होंदे करते सीगे फिर हौली हौली मेले लगने आस पास साढ़े फिर वो मेलियां ते भी एक दो जगह मैं गया उत्थे कई रिटायर मिल जाना कई रि लैणा च खड़े रहिंदे सीगे पा कहना भाजी सानू 2 मिनट दे दो 1 मिनट दे दो बहुत सारिया ने कईयां ने टाइम नहीं दिता तो कई बेचारे जिन्होंने ऐ लगता सी हुण हले ऑडियंस बैठी हुंदी सिंगर आउण दा टाइम हुंदा सीगा ते उह साज जी बेचारे अद्धे क साज निकले हुंदे सीगे बाहर लै के तो कर रहे हुंदे सी तैयारी ते कहिंदे चल तूं फटाफट गा दे ते उह फिर उह फटाफट ऐं गा के चले जाणा पर कहिंदे भाजी पासे साइड ते साइड जो सिंगर आ गए तो इस तरह बहुत बारी होया बट वो भी एक समा हुंदा है कोई चक्कर नहीं मैनूं अच्छा लग्या वो भी समा अज याद करदे इंज अच्छा लगता कि वो भी एक समा सी अज भी एक समा करी जांदे अज अपने आप सैल्फ कर रहे हैं सारा कुछ बहुत वधिया हो रहा हुण अपने आप नूं किस खाने च फिट करदे हो एक हुंदा स्ट्रगल दौर स्ट्रगल दा पीरियड हुंदा एक हुंदा एस्टैबलिश हो जाना स्टार हो जाना तुसी अपने आप नूं किस खाने दे विच हले रखदे पए हो मैं भाजी देखो सिंगर दी तां वैसे कोई लाइफ नहीं हुंदी ਉਹਦੀ ਉਹ ਕਦੋਂ ਉਹਦਾ ਕੋਈ ਟਾਈਮ ਨਹੀਂ ਹੁੰਦਾ ਆਰਟਿਸਟ ਬੰਦਾ ਤਾਂ ਕਿਸੇ ਵੀ ਟਾਈਮ ਨਾ ਹੀ ਉਹਦਾ ਕੋਈ ਆਪਾਂ ਇਹ ਕਹਿ ਸਕਦੇ ਕਿ ਬਜ਼ੁਰਗ ਹੋ ਗਿਆ ਨਹੀਂ ਆਰਟਿਸਟ ਤਾਂ ਕਦੋਂ ਵੀ ਆਪਦਾ ਐਕਟ ਕਰ ਸਕਦਾ ਅੱਜ ਦੇ ਟਾਈਮ ਸੋਸ਼ਲ ਮੀਡੀਆ ਜ਼ਰੂਰੀ ਨਹੀਂ ਹੈ ਕਿ ਸਾਡੇ ਕਿਸੇ ਕੰਪਨੀ ਕੋਲ ਜਾਣਾ ਬਹੁਤ ਸਾਰਿਆਂ ਨੇ ਆਪਣੇ ਸੈਲਫ ਚੈਨਲ ਬਣਾਏ ਆਪਦੇ ਘਰ ਬੈਠ ਕੇ ਆਪਣੇ ਸਟੂਡੀਓ ਖੋਲ੍ਹੇ ਆਪਾਂ ਕਰ ਸਕਦੇ ਹਾਂ ਫਰੀ ਆਫ ਕੋਸਟ ਉਹਦੇ 'ਤੇ ਕੋਈ ਪੈਸਾ ਨਹੀਂ ਲੱਗਦਾ ਮੈਨੂੰ ਲੱਗਦਾ ਯੂਟਿਊਬ 'ਤੇ ਪ੍ਰਮੋਸ਼ਨ 'ਤੇ ਲੱਗਦਾ ਹੋਊਗਾ ਅਦਰਵਾਈਜ਼ ਤਾਂ ਬਹੁਤ ਸਾਰੇ ਅੱਜ ਕੱਲ੍ਹ ਸੋਸ਼ਲ ਸਾਈਟਸ ਨੇ ਸਾਨੂੰ ਬੜੇ ਬੜੇ ਨਵੇਂ ਨਵੇਂ ਔਰ ਅੱਛੇ ਅੱਛੇ ਆਰਟਿਸਟਾਂ ਨੂੰ ਮੌਕੇ ਦਿੱਤੇ ਔਰ ਉਹ ਅੱਗੇ ਵੀ ਆਏ ਔਰ ਕੰਮ ਵੀ ਕਰ ਰਹੇ ਆ ਮੈਂ ਐਕਚੁਲੀ ਇਹ ਕਹਿ ਸਕਦਾ ਕਿ ਪਹਿਲਾਂ ਨਾਲੋਂ ਬਹੁਤ ਵਧੀਆ ਹੁਣ ਮੈਂ ਗਾਣੇ ਜੋ ਅਸੀਂ ਕਰਦੇ ਹਾਂ ਮੈਂ ਆਪਦੀ ਟੀਮ ਦੇ ਨਾਲ ਕਰਦਾ ਅਤੇ ਉਹਨਾਂ ਨੂੰ ਅਸੀਂ ਅੱਛੇ ਤਰੀਕੇ ਨਾਲ ਪਹਿਲਾਂ ਫਾਈਂਡ ਕਰਦੇ ਹਾਂ ਕਿਹੜਾ ਗਾਣਾ ਕਰਨਾ ਮਾਰਕੀਟ ਦੇ ਹਿਸਾਬ ਨਾਲ ਫਿਰ ਅਸੀਂ ਕੰਪਨੀਆਂ ਕੋਲ ਮੇਰੀ ਟੀਮ ਵੀ ਮਾਰਕੀਟਿੰਗ ਕਰਦੀ ਹੈ ਅਤੇ ਮੈਂ ਖੁਦ ਵੀ ਕਰ ਲੈਂਦਾ ਅਤੇ ਉਹ ਜੇ ਜਿਸ ਤਰ੍ਹਾਂ ਕਹਿੰਦੇ ਆ ਕਿ ਮਾਰਕੀਟ ਬਾਹਰ ਨਿਕਲੇ ਹਾਂ ਅਤੇ 10 ਬੰਦਿਆਂ ਕੋਲ ਗਏ ਹਾਂ ਅਤੇ 2 ਬੰਦਿਆਂ ਨੂੰ ਗਾਣੇ ਪਸੰਦ ਆ ਜਾਂਦੇ ਆ ਅਤੇ ਇਸ ਤਰ੍ਹਾਂ ਸਾਡਾ ਗਾਣਾ ਆ ਜਾਂਦਾ ਅਤੇ ਇੱਕ ਗਾਣਾ ਬਹੁਤ ਵੱਡੀ ਹਿੱਟ ਹੋਣਾ ਉਹ ਮੈਂ ਨਾ ਅੱਜ ਦੇ ਟਾਈਮ 'ਚ ਅਗਰ 10 ਲੱਖ ਦਾ ਵੀ ਗਾਣਾ ਕਰ ਲਈਏ 20 ਦਾ ਵੀ ਕਰ ਲਈਏ ਤਾਂ ਕੋਈ ਗਰੰਟੀ ਨਹੀਂ ਦੇ ਸਕਦਾ ਕਿ ਤੁਹਾਡਾ ਗਾਣਾ ਹਿੱਟ ਹੈ ਤੁਸੀਂ ਪੈਸੇ ਦੇ ਕੇ ਵਿਊ ਜ਼ਰੂਰ ਲੈ ਸਕਦੇ ਹੋ ਪਰ ਉਹਨੂੰ ਹਿੱਟ ਨਹੀਂ ਕਹਿ ਸਕਦੇ ਉਹ ਤੁਹਾਡੇ ਔਨਲਾਈਨ ਯੂਟਿਊਬ ਚੈਨਲਾਂ 'ਤੇ ਵਿਊ ਜ਼ਰੂਰ ਦਿਖਣਗੇ ਪਰ ਹਿੱਟ ਨਹੀਂ ਹਿੱਟ ਉਹਨੂੰ ਹੀ ਕਿਹਾ ਜਾ ਸਕਦਾ ਜਿਹੜੇ ਗਾਣੇ ਹਰ 10 ਬੰਦੇ ਨੂੰ ਪਤਾ ਹੋਵੇ ਜਿਹਦੇ ਚੱਲ ਉਹ ਮਿਲੀਅਨ ਹੀ ਹੋ ਜੇ ਜਿਵੇਂ ਪਰਾਡਾ ਗਾਣਾ ਸੀਗਾ ਆਡੀਓ ਮਤਲਬ ਹੋਰ ਬਹੁਤ ਸੋਹਣੇ ਸ਼ੇਰੀਮਾਨ ਦਾ ਗਾਣਾ ਸੀ ਯਾਰਨ ਮੁੱਲੇ ਮਿਸਟਾਬਾਜ ਨੇ ਮਿਊਜ਼ਿਕ ਕੀਤਾ ਸੀ ਆਰਨੇਟ ਦਾ ਡਿਫਾਲਟਰ ਸੀਗਾ ਮਤਲਬ ਜਿਹੜੇ ਇੱਦਾਂ ਦੇ ਗਾਣੇ ਜਿਨ੍ਹਾਂ ਨੂੰ ਹਰ 10ਵੇਂ ਵਿੱਚੋਂ 9 ਬੰਦਿਆਂ ਨੂੰ ਪਤਾ ਸੀਗਾ ਗਾਣਾ ਹੈਗਾ ਅਤੇ ਇੱਦਾਂ ਦੇ ਗਾਣੇ ਵੀ ਅੱਜ ਦੇ ਟਾਈਮ ਵੀ ਯੂਟਿਊਬ 'ਤੇ ਤੁਸੀਂ ਦੇਖੋਗੇ ਬਹੁਤ ਸਾਰੇ ਗਾਣੇ ਉਹਦੇ ਮਿਲੀਅਨ 4 ਮਿਲੀਅਨ 5 ਮਿਲੀਅਨ ਵਿਊ ਹੈ ਪਰ ਉਹ ਦੱਸਣ 'ਤੇ ਪਤਾ ਲੱਗਦਾ ਸਾਨੂੰ ਪਤਾ ਨਹੀਂ ਹੁੰਦਾ ਅਤੇ ਇਸ ਤਰ੍ਹਾਂ
ਹਿੱਟ ਕਹਿਣ ਨੂੰ ਤਾਂ ਮੈਂ ਔਖਾ ਲੱਗੂਗਾ ਕਿ ਹਿੱਟ ਹੋਣ ਨੂੰ ਤਾਂ 10,000 ਦਾ ਗਾਣਾ ਵੀ ਹੋ ਜੂ, ਅੱਜ ਕੱਲ੍ਹ ਤੁਸੀਂ ਨੋਰਮਲ ਇੱਕ ਰੀਲ ਬਣਾ ਕੇ ਪਾ ਦਿਓ ਇੰਸਟਾ 'ਤੇ ਤਾਂ ਉਹ ਵੀ ਵਾਇਰਲ ਹੋ ਸਕਦੀ ਹੈ। ਅਤੇ ਤੁਸੀਂ 10,00,000 ਲਾ ਕੇ ਵੀ ਗਰੰਟੀ ਨਹੀਂ ਦੇ ਸਕੇ ਗਾਣਾ ਹਿੱਟ ਹੈ, ਉਹਦਾ ਵੀ ਕੋਈ ਅੱਜ ਦੇ ਟਾਈਮ ਕੁਛ ਨਹੀਂ ਪਤਾ ਕੀ ਚੀਜ਼ ਚੱਲ ਜੇ। ਬਟ ਸਿੰਗਰ ਔਰ ਆਰਟਿਸਟ ਨੂੰ ਹਮੇਸ਼ਾ ਜਿਹੜਾ ਇੱਕ ਬੰਦਾ ਜਿਵੇਂ ਮੈਂ ਆਪਦੇ 'ਤੇ ਲਾਉਣਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਅੱਜ ਦੇ ਸਮੇਂ 'ਚ ਹੁਣ ਮੈਨੂੰ ਤਾਂ ਬਹੁਤ ਕੁਛ ਇੱਦਾਂ ਦਾ ਪਸੰਦ ਹੈ ਕਿ ਮੈਂ ਉਹੀ ਗਾਵਾਂ। ਮੈਨੂੰ ਰੂਹਾਨੀਅਤ ਵਾਲੇ ਗਾਣੇ ਪਸੰਦ ਹੈ, ਸਰਤਾਜ ਬਾਈ ਦੇ ਗਾਣੇ ਬਹੁਤ ਪਸੰਦ ਹੈ, ਸਕੂਨ ਦੇਣ ਵਾਲੇ ਬਹੁਤ ਮਿੱਠੇ, ਔਰ ਮੈਨੂੰ ਗਜ਼ਲਾਂ ਬਹੁਤ ਪਸੰਦ ਹੈ। ਅਤੇ ਪਰ ਹੁਣ ਜੇ ਮੈਂ ਗਜ਼ਲ ਗਾਊਂਗਾ ਤਾਂ ਮਾਰਕੀਟ 'ਚ ਉਹ ਗੱਲ ਨਹੀਂ ਬਣੀ, ਕਿਉਂਕਿ ਉਹ ਅੱਜੋ ਯੂਥ ਹੈ, ਉਹਨਾਂ ਨੂੰ ਜੋ ਚੀਜ਼ ਚਾਹੀਦੀ ਹੈ ਉਹ ਅਸੀਂ ਦੇਣਾ ਪਸੰਦ ਕਰਾਂਗੇ, ਹੈ ਨਾ। ਦੇਖੋ ਉਮਰ ਚਾਹੇ ਜਿੱਡੀ ਮਰਜ਼ੀ ਹੋਵੇ, ਜਿਵੇਂ ਜੈਜੀ ਭਾਜੀ ਨੇ, ਉਹ ਉਹਨਾਂ ਦੀ ਏਜ, ਬਹੁਤ ਸਾਰੇ ਇੱਦਾਂ ਦੇ ਲੈਜੈਂਡ ਸਿੰਗਰ ਨੇ, ਬਾਈ ਬੱਬੂ ਮਾਨ ਹੈ, ਜੈਜੀ ਬਾਈ ਹੈ, ਜਾਂ ਉਹ ਅੱਜ ਵੀ ਉਹਨਾਂ ਨੂੰ ਯੂਥ ਵਰਗਾ ਟੇਸਟ ਦੇਣਾ ਪਸੰਦ ਕਰਦੇ ਆ ਵੀ ਯੂਥ ਕੀ ਚਾਹੁੰਦੀ ਹੈ, ਤਾਂ ਉਹ ਫਿਰ ਉਸ ਕਰਕੇ ਅਸੀਂ ਉੱਦਾਂ ਦਾ ਮਾਰਕੀਟ ਦੇ ਹਿਸਾਬ ਨਾਲ ਚੀਜ਼ ਦੇਣੀ ਪੈਂਦੀ। ਬਿਲਕੁਲ ਸਹੀ ਗੱਲ ਹੈ, ਪ੍ਰੈਸ਼ਰ ਵੀ ਰਹਿੰਦਾ ਹੋਏਗਾ, ਹੈ ਨਾ, ਕਿ ਆਪਾਂ ਇੱਕ ਯੂਥ ਨੂੰ ਆਪਣਾ ਇੱਕ ਜੋ ਆ ਪਰੋਸਣਾ ਵਾ ਆਪਣਾ ਗਾਣਾ ਦੇਣਾ। ਹੁਣ ਇਹ ਵੀ ਲੋਕਾਂ 'ਤੇ ਡਿਪੈਂਡ ਕਰਦਾ ਕਿ ਸੁਣਿਆ ਜਾਵੇ ਨਾ ਸੁਣਿਆ ਜਾਵੇ, ਔਰ ਹੁਣ ਤਾਂ ਲਿਮਿਟੇਸ਼ਨਸ ਵੀ ਬਹੁਤ ਹੋ ਗਈਆਂ ਨੇ, ਕਿਉਂਕਿ ਆਪਾਂ ਬਹੁਤ ਘੱਟ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ, ਕਿਉਂਕਿ ਲੋਕ ਓਫੈਂਡ ਹੋ ਜਾਂਦੇ ਨੇ, ਜਾਂ ਆਪਾਂ ਗੋਲੀਆਂ ਬੰਦੂਕਾਂ ਦਾ ਵੀ ਘੱਟ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਜਿੱਦਾਂ ਦਾ ਮਾਹੌਲ ਬਣਿਆ ਪਿਆ। ਮੈਂ ਉਹੀ ਤੁਹਾਨੂੰ ਵੈਸੇ ਪੁੱਛਣ ਵਾਲਾ ਸੀ, ਇੰਸਪੀਰੇਸ਼ਨ ਕੌਣ ਹੈ ਤੁਹਾਡੀ, ਕਿਹਨੂੰ ਫੋਲੋ ਕਰਦੇ ਹੋ? ਖੈਰ ਤੁਸੀਂ ਨਾਮ ਲੈ ਦਿੱਤਾ ਮੇਰੇ ਖਿਆਲ ਸਤਿੰਦਰ ਸਰਤਾਜ, ਹੋਰ ਵੀ ਕੋਈ ਗਾਇਕ ਨਹੀਂ ਹੈ, ਤੁਸੀਂ ਗਜ਼ਲਾਂ ਦੀ ਗੱਲ ਕੀਤੀ, ਜਾਂ ਕਿਸੇ ਸਿੰਗਰ ਨੂੰ ਜਿਹਨੂੰ ਤੁਸੀਂ ਬਹੁਤ ਫੋਲੋ ਕਰਦੇ ਹੋ? ਜਾਂ ਵੈਸੇ ਤਾਂ ਐਜ਼ ਏ ਦੇਖੋ ਆਰਟਿਸਟ ਮੈਂ ਸਾਰਿਆਂ ਨੂੰ ਸੁਣਨਾ ਪਸੰਦ ਕਰਦਾ, ਸਾਰਿਆਂ ਨੂੰ ਦੇਖਣਾ ਪਸੰਦ ਕਰਦਾ, ਕਿਉਂਕਿ ਮੈਂ ਇੱਕ ਪਰਟੀਕੁਲਰ, ਹਰ ਬੰਦੇ 'ਚ ਆਪਣੀ ਆਪਣੀ USB ਹੈ, ਔਰ ਸਾਰਿਆਂ ਦਾ ਫਲੇਵਰ ਚੀਜ਼ ਸਾਰੇ ਅੱਛੀ ਕਰਦੇ ਆ, ਕੋਈ ਵੀ ਗਲਤ ਨਹੀਂ ਹੁੰਦੀ, ਸਿਰਫ ਸੋਚ ਦੀ ਗੱਲ ਹੈ। ਜੇ ਆਪਾਂ ਹੁਣ ਮੈਂ ਸੋਚਾਂ ਕਿ ਆਪਣੇ ਗਾਣੇ ਇੰਡਸਟਰੀ 'ਚ ਆ ਰਹੇ, ਆਪਣੇ ਫਿਲਮਾਂ ਵੀ ਬੋਲੀਵੁੱਡ ਦੀਆਂ ਇੱਦਾਂ ਦੀਆਂ ਆ ਰਹੀਆਂ ਨੇ ਜੋ ਸਾਨੂੰ ਐਕਚੁਅਲੀ ਨਹੀਂ ਪਸੰਦ ਹੁੰਦੀਆਂ, ਪਰ ਉਹ ਸੈਂਸਰ ਪਾਸ ਕਰਦਾ ਹੀ ਆ, ਗਾਣੇ ਵੀ ਇੱਦਾਂ ਦੇ। ਬਟ ਮੈਂ ਇਹ ਚਾਹੁੰਦਾ ਕਿ ਇਸ ਤੁਹਾਡੇ ਚੈਨਲ ਦੇ ਮਾਧਿਅਮ ਇਹ ਕਹਿਣਾ ਚਾਹੁੰਦਾ, ਜਿੰਨੀ ਕੁ ਮੇਰੀ ਸੋਚ ਹੈ, ਹੋ ਸਕਦਾ ਮੇਰੇ ਤੋਂ ਵਧੀਆ ਸੋਚਣ ਵਾਲੇ ਬਹੁਤ ਬਾਈ ਬੈਠੇ ਆ, ਕਿ ਇੰਟਰਟੇਨਮੈਂਟ ਨੂੰ ਸਿਰਫ ਇੰਟਰਟੇਨਮੈਂਟ ਸਮਝਿਆ ਜਾਵੇ, ਭਲੇ ਹੀ ਉਹ 10,00,000 ਦਾ ਗਾਣਾ ਹੈ, ਭਲੇ ਹੀ ਉਹ ਫਿਲਮ ਹੈ, ਭਲੇ ਹੀ ਉਹ ਵੀਡੀਓ ਹੈ, ਭਲੇ ਹੀ ਸ਼ੋਰਟ ਮੂਵੀ ਹੈ, ਅਗਰ ਕੋਈ ਇੰਟਰਟੇਨਮੈਂਟ ਹੈ ਉਹ 2 ਮਿੰਟ ਬਾਅਦ ਉਹਨੂੰ ਉੱਥੇ ਹੀ ਖਤਮ ਕਰੋ। ਇਹ ਨਹੀਂ ਕਿ ਉਹਨੂੰ, ਮੰਨ ਲਓ ਆਪਾਂ ਹੁਣ ਇੱਕ ਗਾਣੇ ਬਹੁਤ ਸਾਰੇ ਇੱਦਾਂ ਬੰਦੂਕਾਂ 'ਤੇ ਆਉਂਦੇ ਆ, ਮੈਂ ਆਪ ਵੀ ਕੀਤੇ ਆ, ਮੈਂ ਇਹ ਨਹੀਂ ਕਹਿ ਰਿਹਾ, ਅਤੇ ਆਪਾਂ ਇਹ ਨਹੀਂ ਕਹਾਂਗੇ ਕਿ ਬਈ ਉਹ ਤੁਸੀਂ ਉਹ ਗਾਣੇ ਦੇ ਮਗਰ ਹੀ ਲੱਗ ਜਾਓ, ਨਹੀਂ, ਉਹਨੂੰ ਸਿਰਫ ਇੰਟਰਟੇਨਮੈਂਟ ਸਮਝੋ, ਦੇਖਿਆ, ਇੰਜੋਏ ਕੀਤਾ, ਖਤਮ। ਉਸ ਤੋਂ ਬਾਅਦ ਆਪਣਾ ਤੁਸੀਂ ਪੜ੍ਹਦੇ ਹੋ, ਪੜ੍ਹਾਈ ਵੱਲ ਧਿਆਨ ਦਿਓ, ਜਿਵੇਂ ਤੁਹਾਡਾ ਕੋਈ ਕਾਰੋਬਾਰ ਕੰਮ ਹੈ ਉਹਨਾਂ ਵੱਲ ਧਿਆਨ ਦਿਓ, ਕਿ ਨਾ ਕਿ ਉਹਨਾਂ ਨੂੰ ਉੱਦਾਂ ਦੇ ਹੀ ਬਣਨ ਦੇ ਸ਼ੁਰੂ ਕਰੋ। ਪਰ ਲੋਕ ਫੋਲੋ ਕਰਦੇ ਨੇ, ਫੋਰ ਐਗਜ਼ਾਮਪਲ ਮੈਂ ਅੱਜ ਕੋਈ ਗਾਣਾ ਦੇਖਦਾ ਪਿਆ ਨਾ, ਉਹ ਚੀਜ਼ ਮੇਰੇ ਮਾਇੰਡ 'ਚ, ਸਬਕੋਨਸ਼ੀਅਸ 'ਚ ਮੇਰੇ ਖਿਆਲ ਰਹਿ ਜਾਂਦੀ ਆ, ਉਹ ਫਿਰ ਜੋ ਥੋਟਸ ਬਣਦੇ ਜਾਂਦੇ ਨੇ ਮੇਰੇ ਐਕਸ਼ਨਸ 'ਚ ਤਬਦੀਲ ਹੋ ਜਾਂਦੇ ਨੇ, ਤਾਂ ਜਿੱਦਾਂ ਦੇ ਮੇਰੇ ਐਕਸ਼ਨਸ ਹੁੰਦੇ ਨੇ ਉੱਦਾਂ ਦੀ ਮੇਰੀ ਪਰਸਨੈਲਿਟੀ ਬਣ ਜਾਂਦੀ। ਔਰ ਇਹ ਇੱਥੇ ਮੈਂ ਡਿਸਕਲੇਮਰ ਦੇਣਾ ਚਾਹੁੰਦਾ, ਇਹ ਡਿਪੈਂਡ ਤੁਹਾਡੇ 'ਤੇ ਕਰਦਾ ਕਿ ਤੁਸੀਂ ਕਿੱਦਾਂ ਦਾ ਮਿਊਜ਼ਿਕ ਸੁਣਨਾ, ਕਿੱਦਾਂ ਦਾ ਨਹੀਂ। ਖੈਰ ਇਹਨਾਂ 'ਚ ਜਿੱਦਾਂ ਦੱਸਿਆ ਕਿ ਤੁਸੀਂ ਖੁਦ ਹੈ ਨਾ ਉਹ ਗਾਣੇ ਕੀਤੇ ਨੇ ਗੋਲੀਆਂ ਬੰਦੂਕਾਂ ਵਾਲੇ ਵੀ, ਅਤੇ ਇਹੀ ਹੁਣ ਮੇਰਾ ਸਵਾਲ ਹੈ ਤੁਹਾਨੂੰ ਕਿ ਇਸ ਹੁਣ ਕੋਈ ਡਰ ਰਹਿੰਦਾ ਤੁਹਾਨੂੰ, ਜਾਂ ਕੋਈ ਆ ਕੇ ਕੱਲ੍ਹ ਨੂੰ ਤੁਹਾਨੂੰ ਕਹਿ ਦੇ ਕਿ ਆਹ ਤੂੰ ਕੀ ਗਾਤਾ ਜੀ, ਆਹ ਨਹੀਂ ਸੀ ਗਾਣਾ ਚਾਹੀਦਾ, ਆ ਨੌਜਵਾਨ ਪੀੜ੍ਹੀ ਨੂੰ ਤੂੰ ਗਲਤ ਪਾਸੇ ਲਾ ਰਿਹਾ, ਜਾਂ ਕਿਸੇ ਚੀਜ਼ ਦਾ ਇਸਤੇਮਾਲ ਕਰ ਦੇਣਾ, ਗੋਲੀਆਂ ਦਾ ਇਸਤੇਮਾਲ ਕਰਨਾ ਆਪਣੇ ਗਾਣਿਆਂ ਦੇ ਵਿੱਚ, ਨਸ਼ਿਆਂ ਦਾ ਇਸਤੇਮਾਲ ਕਰਨਾ, ਕਿਉਂਕਿ ਜੋ ਅਸੀਂ ਵੀਡੀਓ ਦੇ ਵਿੱਚ ਦੇਖਦੇ ਹਾਂ ਨਾ, ਵਿਜੂਅਲਸ ਦੇਖਦੇ ਹਾਂ ਖਾਸ ਕਰਕੇ, ਤਾਂ ਬੰਦੇ ਦਾ ਨਾ ਚਾਹੁੰਦੇ ਹੋਏ ਵੀ ਨਾ ਉਹ ਨੈਗੇਟਿਵਿਟੀ ਵੱਲ ਧਿਆਨ ਜ਼ਿਆਦਾ ਜਾਂਦਾ ਹੈ। ਖੈਰ ਐਗਜ਼ਾਮਪਲਸ ਹੈਗੇ ਨੇ, ਇੱਕ ਪਾਸੇ ਡਾਕਟਰ ਸਤਿੰਦਰ ਸਰਤਾਜ ਵਰਗੇ ਵੀ ਗਾਇਕ ਨੇ, ਹੰਸ ਰਾਜ ਹੰਸ ਜੀ ਨੇ, ਨੁਸਰਤ ਸਾਹਿਬ ਨੇ ਗਾਣੇ ਗਾਏ ਨੇ, ਤਾਂ ਤੁਹਾਡਾ ਇਹਦੇ 'ਤੇ ਕੀ ਟੇਕ ਹੈ? ਦੇਖੋ ਭਾਜੀ, ਮੈਂ ਹੁਣ ਮੈਂ ਉਹੀ ਗੱਲ ਕੀਤੀ ਸੀ ਕਿ ਮੈਨੂੰ ਤਾਂ ਪਸੰਦ ਗਜ਼ਲ ਹੈ ਔਰ ਰੂਹਾਨੀਅਤ ਸੌਂਗ ਨੇ, ਪਰ ਹੁਣ ਜੇ ਮੈਂ ਚਾਹਵਾਂ ਕਿ ਮੈਂ ਉਹੀ ਕਾ ਕੇ ਆਪਦਾ ਰੋਟੀ ਰੋਟੀ ਪਾਲਾਂ, ਤਾਂ ਮੈਨੂੰ ਲੱਗਦਾ ਉਹ ਨਹੀਂ ਗੱਲ ਬਣਨੀ, ਕਿਉਂਕਿ ਜੇ ਇੱਕ ਜਦੋਂ ਇੱਕ ਬਾਈ ਸਰਤਾਜ ਵਰਗਾ ਮੈਂ ਬਣ ਨਹੀਂ ਸਕਦਾ, ਅਤੇ ਨਾ ਉਹਨਾਂ ਵਰਗਾ ਸ਼ਾਇਦ ਕੋਈ ਵੀ ਨਹੀਂ ਬਣ ਸਕਦਾ, ਤਾਂ ਜੋ ਆਪਦਾ ਇੱਕ ਜਿਹੜੀ ਅਸੀਂ ਆਪਦਾਪਨ ਮੈਂ ਛੱਡਣਾ ਮਿਊਜ਼ਿਕ ਦੇ ਵਿੱਚ ਜਾਂ ਜਿਹੜੀ ਮੇਰੇ ਗਾਣਿਆਂ ਦੇ ਵਿੱਚ, ਉਹੀ ਅਸੀਂ ਫਾਈਂਡਿੰਗ 'ਤੇ ਮੈਂ ਲੱਗਿਆ ਹੋਇਆ ਕਿ ਮੇਰਾ ਹੁਣ ਮੈਂ ਗਾਣ ਨੂੰ ਹਿੰਦੀ ਵੀ ਗਾ ਰਿਹਾ ਗਾਣੇ, ਈਵਨ ਕਿ ਮੈਂ ਹਰਿਆਣਵੀ ਗਾਣੇ ਵੀ ਗਾ ਰਿਹਾ ਜਦ ਕਿ ਪੰਜਾਬੀ ਸਿੰਗਰ ਹਾਂ, ਅਤੇ ਮੈਂ ਸੋਚਦਾ ਮੇਰਾ ਮਾਰਕੀਟ 'ਚ ਇਸ 'ਚ ਵੀ ਹਿੱਟ ਹੋ ਜੇ, ਮਤਲਬ ਆਪਦੇ ਵੱਲੋਂ ਇੱਧਰ ਨੂੰ ਸਾਰੇ ਤੀਰ ਛੱਡੀ ਜਾਂਦੇ ਆ, ਰਿਸਕ ਲੈਣਾ ਪੈਂਦਾ, ਰਿਸਕ ਲੈਣਾ ਪੈਂਦਾ, ਅਤੇ ਇਸ ਕਰਕੇ ਭਾਜੀ ਹੁਣ ਦੇਖੋ ਮਾਰਨ ਨੂੰ ਤਾਂ ਮੈਂ ਮੱਖੀ ਵੀ ਨਹੀਂ ਮਾਰੀ, ਪਰ ਮੈਂ ਗਾਣੇ 'ਚ ਤਾਂ ਬੰਦੂਕਾਂ ਚੱਕੀਆਂ ਹੋਈਆਂ, ਸੋ ਇਸ ਕਰਕੇ ਉਹ, ਪਰ ਕੋਸ਼ਿਸ਼ ਇਹ ਰਹੂਗੀ ਕਿ ਗਾਣਿਆਂ ਰਾਹੀਂ ਕੋਈ ਗਲਤ ਮੈਸੇਜ ਨਾ ਜਾਵੇ। ਐਕਚੁਅਲੀ ਉਹਦੇ ਅਗਰ ਕੋਈ ਅਸੀਂ ਕਿਸੇ ਗਾਣੇ ਦੇ ਵਿੱਚ ਬੀੜੀ ਸਿਗਰਟ ਦਾ ਕੁਛ ਯੂਜ਼ ਵੀ ਕਰ ਰਹੇ ਹਾਂ, ਉਹਨੂੰ ਅਸੀਂ ਬਲਰ ਕਰਕੇ ਉਹਦੀਆਂ ਲਾਈਨਾਂ ਵੀ ਲਿਖਦੇ ਹਾਂ ਕਿ ਵੀ ਸਿਹਤ ਲਈ ਹਾਨੀ ਕਰ, ਇਹਨੂੰ ਯੂਜ਼ ਨਾ ਕੀਤਾ ਜੇ, ਓਨਲੀ ਇੰਟਰਟੇਨਮੈਂਟ ਲਈ ਅਸੀਂ ਇਹ ਯੂਜ਼ ਕੀਤਾ, ਅਦਰਵਾਈਜ਼
कोई परसनल लाइफ तो किसी ना हर्ट हो इदा बहुत सारिया फिल्मों भी बनदियां ने। मैं असी मार्केट के हिसाब न काम कर रहे हैं तो हूँ कई बार यूथा पसंद ही है यूथ न हूँ जे मैं सोचा कि यार मैं वैली गाना नहीं करना हूँ मेरे गाने इदा के बने पे वैल पुने वाले तो मैं करा ही ना हूँ जबकि वो अजक हर यूथ में आपदे आप महसूस होंगे कि मैं ही हाँ तो वो एक उस हिसाब न गाने करने पैंते हैं। हाँ नौजवानों का खून गर्म हों तो जोश भरया हों। खैर तुम गजलों की गल की मैं थोड़े तो गज़ल भी सुनना चाहवागा एक बार। तुम कह रहे हो कि जो मैं गजल गाऊँगा मेरी रोजी रोटी नहीं चलूगी पर मैं देखता हाँ कि तुम गज़ल वधिया गाते हो या सच्ची तुम्हें लगता कि नहीं गजलों नहीं चल सकते क्योंकि मैं गजलों का सीरीयसली बहुत ज़्यादा व्डा फैन हाँ और मेरे को काफ़ी चंगे कलैक्शन पे ने चंगे चंगे सिंगर के मैं थोड़े तो गजल जरूर मैंने एक ना बहुत प्यारी शिव कुमार बटालवी जी की लिखी हुई उन्हों काफ़ी ने कई ने गाने का रूप भी धार किया कई ने गज़ल का किया तो गज़ल वाली बुक ची है तो उन्होंने हर बंद ने आपदे स्टाइल के नाल गाया है तो सारे ने बहुत अच्छा गाया है। मैं कुछ आपदे स्टाइल च उन्होंने गाने की कोशिश कराँगा। हो पढ़ती जायो सुनदी होवे वफा मेरी नू दाग ना लावे इक बारी ओ मिलके जावे वफा मेरी नू दाग ना लावे हुन ता मैथों जिया नी जांदा गीत कोई भी लिखिया नहीं जांदा लिखिया नहीं जांदा एक कुड़ी जिदा नाम मोहब्बत गुम है गुम है गुम है गुम है एक शल है एक पटकन रू मेरी हैरान खड़ी है हैरान खड़ी है एक कुड़ी जिदा नाम मोहब्बत गुम है गुम है गुम है गुम है। क्या बात है मतलब शिव कुमार बटालवी दी जो लिखी हुई कविता कह लो गज़ल कह लो उन्होंने इन्होंने अपना रूप दिता है वक्रे वक्रे सिंगर ने अपने अपने अंदाज से गाया और मैं सच्ची दसा एक्सपैरीमेंट करना बहुत जरूरी है जो तुम किया है और इदा ही एक्सपैरीमेंट करते रहो और मैं तो बड़ा चंगा लगा थोड़े गल करके और सची तुम गजल चंगी गाँव हो इस वहम च कभी नहीं रहना चाहिए कि जो मैं गजल गाऊँगा तो मेरा घर नहीं चलूगा जे इदा जगजीत साहब सोचते गुलाम अली खान साहब सोचते या मेहंदी हसन साहब सोचते तो शायद अज सू वधिया वधिया गजल ना मिलिया होंगे पर खैर जो समय की डिमांड है वो भी चलना पैंता है। जाते जाते ऑडियंस में तुम की कहना चाहते हो उधर तुम कैमरे वाल वेख के जरूर कह सकते हो। मैं यही कहना चाहूँगा कि सारिया वधिया हर तरह के गाने सुनने चाहिए है जिदा जिदा का जिस जिस तरह का पसंद है हर तरह के सारे सिंगर बहुत वधिया गा रहे हैं तो सारे अच्छा गा रहे हैं नवे पुराने और सारिया मैं चाहना कि उन्होंने कई गाणियां दे अकॉर्डिंग आपकी लाइफ नहीं ढाल लेनी चाहिए दी। बहुत सारे गाने दे विच कुछ ऐसी गल्लां भी होंदियां उन्होंने इंटरटेनमेंट सिर्फ समझो तो इंटरटेनमेंट तो बाद आपकी लाइफ जो तुम जी रहे हो जो तुम काम कर रहे हो उवें करना चाहिए और बाकी मेरे गाने बहुत जल्दी नवे नवे आ रहे और ऑलरेडी जो हैगे ने और तुम उन्होंने लाइक करो शेयर करो एंड होर बहुत सारे गाने करूँगा कमेंट करके जरूर दस्यो कि तुहानू किद्दां दे गाने चाहिए मेरे वालों मैं जो तुम्हें दे सकता और अच्छे गाने दे सकता। हाँ गजलों की गल है वह भी जरूर मैं एक दो गज़ल करने की कोशिश करूँगा कि वह भी आप जल्दी करांगे और बाकी तुहाडा रब्बी मान थैंक यू करदा तुहाडा सारिआं दा और तुसीं इदां ही प्यार देंदे रहो और खुशी वसो रब तुहानू चढ़दी कला च रखे और अपनी लाइफ च इंजॉय करो और जिंदगी तरक्कियां मंगो। थैंक यू सो मच जी थैंक यू सो मच मिलकर बहुत चंगा लगा। सो दोस्तों ये सन रब्बी मान जी की कुछ कहना है तो इन्होंने बारे अपनी राय जरूर दो तो देखते दे रहो साडा चैनल फिल्मी जंक्शन।